ਸਭ ਦੋਸਤਾਂ ਨੂੰ, ਭਾਈਆਂ ਨੂੰ, ਬੱਚਿਆਂ ਨੂੰ ਅਸਲਾਮ ਅਲੈਕੁਮ। ਜਨਾਬ ਤੁਹਾਨੂੰ ਵਹਿੜ ਦਿਖਾ ਰਿਹਾ, ਮਾਸ਼ਾਅੱਲਾ ਚੰਗੀ ਵਹਿੜ ਹੈ। ਇਹਨੇ ਤੀਸਰਾ ਸੂਆ ਸੋਨਾ ਹੈ, ਤਕਰੀਬਨ ਇਹਨੇ 8 ਤੋਂ 10 ਦਿਨ ਲੈ ਜਾਣੇ ਨੇ ਹਾਲੀ ਸੋਨੇ ਵਿੱਚ। ਅਤੇ ਮਾਸ਼ਾਅੱਲਾ ਚੰਗੀ ਦੁੱਧ ਵਾਲੀ ਵਹਿੜ ਹੈ। ਅੱਲਾਹ ਪਾਕ ਖੈਰ ਰੱਖੇ ਜਨਾਬ, ਖੈਰ ਹੋਵੇ। ਅਤੇ ਲੰਮੀਆਂ ਚੌੜੀਆਂ ਅਸੀਂ ਬੜਾ ਚੜਾ ਕੇ ਗੱਲਾਂ ਕੋਈ ਜਨਾਬ ਪੇਸ਼ ਕਰਨੀਆਂ। ਜੋ ਨਸੀਬ ਹੈ ਹਰ ਬੰਦੇ ਨੂੰ ਆਪਣੇ ਨਸੀਬ ਮਿਲਦੇ ਨੇ। ਜਿਤਨਾ ਪਾਈਏ ਡੰਗਰਾਂ ਨੂੰ, ਉਤਨਾ ਇਹਨਾਂ ਕੋਲ ਦੁੱਧ ਲੈ ਲਈਏ। ਦੁੱਧ ਲੈਣਾ ਹੁੰਦਾ ਜਾਨਵਰਾਂ ਕੋਲੋਂ ਆਪ। ਅਤੇ ਜਨਾਬ ਸਾਡਾ ਰਾਬਤਾ ਨੰਬਰ ਹੈ, ਸਾਡੀ ਲੋਕੇਸ਼ਨ ਹੈ, ਜ਼ਿਲ੍ਹਾ ਸਰਗੋਧਾ। ਸਰਗੋਧੇ ਦਾ ਛੋਟਾ ਜਿਹਾ ਸ਼ਹਿਰ ਹੈ ਜਨਾਬ ਚਾਵਰੀਆਂ। ਚਾਵਰੀਆਂ ਦੇ ਨਾਲ ਸਾਡਾ ਗਾਂਵ ਹੈ ਜਨਾਬ ਹਯਾਤਪੁਰ। ਰਾਬਤਾ ਨੰਬਰ ਹੈ ਜਨਾਬ ਹਾਜੀ ਮੁਹੰਮਦ ਅਸਲਮ ਬੜਾਇਚ, 0341-692-3205। 0-399-63-690। ਸਭ ਦੋਸਤਾਂ ਨੂੰ, ਭਾਈਆਂ ਨੂੰ ਗੁਜ਼ਾਰਿਸ਼ ਹੈ ਕਿ ਸਾਡਾ ਮਵੇਸ਼ੀ ਮੰਡੀ ਚੈਨਲ ਜ਼ਰੂਰ ਲਾਇਕ ਕਰਿਆ ਕਰੋ। ਹਰ ਵਕਤ ਤੁਹਾਨੂੰ ਅੱਛੇ ਤੋਂ ਅੱਛਾ ਡੰਗਰ ਦੇਖਣ ਵਾਸਤੇ, ਖਰੀਦਣ ਵਾਸਤੇ ਮਿਲੇਗਾ, ਗਾਂ, ਮੱਝ। ਜਨਾਬ ਅਤੇ ਇਹਦੀ ਮੁਖਤਸਰ ਛੋਟੀ ਜਿਹੀ ਜਮਾਨ ਦੇ ਜਨਾਬ 2,30,000 ਰੁਪਇਆ ਜਨਾਬ ਚੈਨਲ। ਮਾਸ਼ਾਅੱਲਾ ਗਾਂ ਇਸ ਤੋਂ ਵੀ ਬਾਹਰ ਦੀ ਹੈ। ਜਿਸ ਵੇਲੇ ਤਿਆਰ ਹੋਵੇਗੀ ਤਾਂ ਫਿਰ ਪਤਾ ਚੱਲੇਗਾ। ਅੱਲਾ ਖੈਰ ਕਰੇ। ਸਭ ਦੋਸਤਾਂ ਨੂੰ, ਭਾਈਆਂ ਨੂੰ ਅਸਲਾਮ ਅਲੈਕੁਮ, ਬਹੁਤ ਸ਼ੁਕਰੀਆ। ਅਸਲਾਮ ਅਲੈਕੁਮ। ਬਿਸਮਿਲ੍ਲਾਹਿਰ-ਰਹਿਮਾਨਿਰ-ਰਹੀਮ। ਅਸਲਾਮੁ ਅਲੈਕੁਮ ਮੇਰੇ ਸਭ ਭਾਈਓ, ਸਭ ਦੋਸਤੋ, ਸਭ ਵਿਊਵਰ ਅਤੇ ਸਭ ਸਬਸਕ੍ਰਾਈਬਰ। ਦੋਸਤੋ, ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ। ਤੁਹਾਡੇ ਸ਼ੁਕਰੀਆ ਅਦਾ ਕਰਨ ਵਾਸਤੇ ਮੇਰੇ ਕੋਲ ਅਲਫਾਜ਼ ਨਹੀਂ ਨੇ। ਜਿਤਨੀ ਕੁ ਤੁਸੀਂ ਮੁਹੱਬਤ ਦਿੱਤੀ ਹੈ, ਜਿਤਨੀ ਕੁ ਤੁਸੀਂ ਮੁਹੱਬਤ ਦੇ ਰਹੇ ਹੋ, ਦੋਸਤੋ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਦੋਸਤੋ, ਲੈਣੇ ਦੇਣੇ ਨਸੀਬ ਨੇ, ਬਾਕੀ ਅੱਲਾਹ ਪਾਕ ਬਿਹਤਰ ਕਰੇਗਾ। ਅੱਲਾਹ ਪਾਕ ਸਭ ਵਾਸਤੇ ਬਿਹਤਰ ਕਰੇ, ਅੱਲਾਹ ਪਾਕ ਸਭ ਮੁਸਲਮਾਨਾਂ ਵਾਸਤੇ ਬਿਹਤਰ ਕਰੇ। ਦੋਸਤੋ, ਮਾਸ਼ਾਅੱਲਾ ਮਾਸ਼ਾਅੱਲਾ ਤੁਹਾਡੀ ਸਪੋਰਟ, ਤੁਹਾਡੀ ਰਹਿਨਮਾਈ, ਤੁਹਾਡੀ ਮਦਦ ਇਸੇ ਤਰ੍ਹਾਂ ਰਹੀ ਤਾਂ ਇਨਸ਼ਾਅੱਲਾ ਦੋਸਤੋ ਸਾਡਾ ਚੈਨਲ ਬਹੁਤ ਅੱਗੇ ਜਾਏਗਾ, ਇਨਸ਼ਾਅੱਲਾ, ਜੇ ਅੱਲਾਹ ਪਾਕ ਦਾ ਹੁਕਮ ਹੈ ਤਾਂ। ਦੋਸਤੋ, ਜਿੰਨੀ ਕੁ ਤੇਜ਼ੀ ਨਾਲ ਤੁਸੀਂ ਸਬਸਕ੍ਰਾਈਬ ਕਰ ਰਹੇ ਹੋ, ਲਾਈਕ ਕਰ ਰਹੇ ਹੋ ਸਾਨੂੰ, ਦੋਸਤੋ ਸਾਡੀ ਹੌਸਲਾ ਅਫਜ਼ਾਈ ਕਰ ਰਹੇ ਹੋ, ਦੋਸਤੋ ਮੈਂ ਬਹੁਤ ਸ਼ੁਕਰੀਆ। ਬਹੁਤ ਦੋਸਤਾਂ ਦਾ, ਸਭ ਦੇ ਮੈਂ ਨਾਮ ਨਹੀਂ ਲੈ ਸਕਦਾ ਅਤੇ ਮੈਨੂੰ ਇੰਨੇ ਯਾਦ ਨਹੀਂ ਰਹਿੰਦੇ, ਅਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਖੁਸ਼ ਰਹੋ, ਜਿਉਂਦੇ ਵਸਦੇ ਰਹੋ ਅਤੇ ਬਗੈਰ ਕਿਸੇ ਮਕਸਦ ਤੋਂ। ਦੋਸਤੋ, ਅੱਲਾਹ ਪਾਕ ਤੁਹਾਨੂੰ ਖੁਸ਼ ਰੱਖੇ, ਸਿਹਤ ਦੇ, ਤੰਦਰੁਸਤੀ ਦੇ ਜੀ, ਜ਼ਿੰਦਗੀ ਦੇ ਜੀ, ਬਹੁਤ ਸ਼ੁਕਰੀਆ ਜੀ। ਅਤੇ ਦੁਆ ਕਰਨੀ, ਸਾਡਾ ਚੈਨਲ ਰਿਵਿਊ ਚਲਾ ਗਿਆ, ਅੱਲਾਹ ਕਰੇ ਕਿ ਸਾਡਾ ਚੈਨਲ ਓਕੇ ਕਰ ਦੇਣ, ਮੋਨੀਟਾਈਜ਼ ਕਰ ਦੇਣ ਜੀ। ਤੁਹਾਡੇ ਦੋਸਤਾਂ ਦਾ ਬਹੁਤ ਸ਼ੁਕਰੀਆ ਜੀ, ਜਿਨ੍ਹਾਂ ਇੰਨਾ ਸਾਥ ਕੀਤਾ। ਅਤੇ ਇਨਸ਼ਾਅੱਲਾ ਦੋਸਤੋ ਆਪਣੀ ਪੂਰੀ ਕੋਸ਼ਿਸ਼ ਹੁੰਦੀ, ਦੋਸਤੋ ਆਪਣੀ ਕੋਸ਼ਿਸ਼ ਕਰ ਸਕਦੇ ਹਾਂ। ਬਾਕੀ ਸਾਡੇ ਜਾਨਵਰ ਵੀ ਖਰੀਦਦੇ ਨੇ। ਇਹ ਗਾਂ ਵੀ ਹਾਜੀ ਹੋਰਾਂ ਥੋੜ੍ਹੀ ਜਿਹੀ ਡਿਟੇਲ ਦੱਸੀ ਹੈ, ਮਾਸ਼ਾਅੱਲਾ ਅੱਜ ਤਾਂ ਹਾਜੀ ਹੋਰੀ ਤਿਆਰ ਸ਼ਿਆਰ ਹੋਏ ਸਨ, ਪਤਾ ਨਹੀਂ ਕਿਤੇ ਜਾ ਰਹੇ ਨੇ ਅਤੇ ਨਹੀਂ ਤਾਂ ਤੁਹਾਨੂੰ ਪਤਾ ਜੱਟਾਂ ਦੀ ਜ਼ਿਆਦਾਤਰ ਪੁਜ਼ੀਸ਼ਨ ਕੈਸੀ ਰਹਿੰਦੀ, ਗਰਮੀ ਬਹੁਤ ਹੈ। ਦੋਸਤੋ ਯਕੀਨ ਮੰਨੋ, ਦੁਆ ਮੰਗੋ ਅੱਲਾਹ ਪਾਕ ਬਾਰਿਸ਼ ਦੇ, ਬਹੁਤ ਗਰਮੀ ਜੇ, ਬਹੁਤ ਗਰਮੀ ਜੇ। ਅਤੇ ਬਾਕੀ ਅੱਲਾਹ ਪਾਕ ਖੈਰ ਕਰੇ, ਇਨਸ਼ਾਅੱਲਾ ਦੋਸਤੋ ਇਸ ਗਾਂ ਦੇ ਵਿੱਚ ਕਮੀ ਪੇਸ਼ੀ ਹੋ ਜਾਏਗੀ, ਠੀਕ ਹੈ। ਜਿਸ ਬੰਦੇ ਨੂੰ ਗਾਂ ਪਸੰਦ ਹੋਵੇ, ਗਾਂ ਵਾਲੀ ਤਿਆਰ ਨਹੀਂ, ਗਾਂ ਵਾਲੀ ਕਾਫੀ ਦਿਨ ਲੈਂਦੀ ਹੈ, ਸਾਡੇ ਪਿੰਡ ਦੇ ਬਿਲਕੁਲ ਹੀ ਨਹਿਰ ਦੇ ਨਾਲ ਥੋੜ੍ਹਾ ਜਿਹਾ ਡੇਰੇ ਨੇ, ਖੋਖਰ ਨੇ ਜ਼ਾਤ ਦੇ, ਉਹਨਾਂ ਕੋਲੋਂ ਇਹ ਗਾਂ ਅਸਾਂ ਖਰੀਦੀਏ। ਅਤੇ ਯਾਨੀ ਕਿ ਬਹੁਤ ਉਹ ਨਹੀਂ ਪਤਾ ਚੱਲਦਾ ਪਿਆ ਦੋਸਤੋ, ਇਹਦੇ ਵੱਧਰਾਂ ਤੋਂ ਪਤਾ ਚੱਲਦਾ ਪਿਆ ਗਾਂ ਵਾਕੀ ਕਿ ਲਿਬਾਸ ਬਣਾਉਣ ਵਾਲੀ ਗਾਂ, ਜਗ੍ਹਾ ਗਾਂ ਕੋਲ ਬਹੁਤ ਹੈ ਅਤੇ ਗਾਂ ਕਰਾਸ ਗਾਂ ਹੈ। ਜਿਸ ਗਾਂ ਇਸ ਗਰਮੀ ਜਿਹਾ ਜਾਨਵਰ ਹੋਂਕੇ ਨਾ, ਠੀਕ ਹੈ, ਉਹ ਸਮਝੋ ਗਰਮੀ ਬਰਦਾਸ਼ਤ ਕਰ ਸਕਦਾ। ਨਹੀਂ ਤਾਂ ਦੋਸਤੋ ਜਾਨਵਰਾਂ ਦੀ ਜਿਹੜਾ ਇਸ ਗਰਮੀ ਬਰਦਾਸ਼ਤ ਕਰਦਾ ਪਿਆ ਨਾ, ਉਹ ਕਰ ਸਕਦਾ ਗਰਮੀ ਬਰਦਾਸ਼ਤ, ਜਿਹੜਾ ਹੋਂਕਦਾ ਨਹੀਂ, ਜਿਬ ਨਹੀਂ ਕੱਢਦਾ। ਹੋਂਕਣਾ ਮਾੜਾ ਮੋਟਾ ਵੀ ਚੱਲਦਾ ਲੋਕ, ਦੋਸਤੋ ਜਿਬ ਨਾ ਡੰਗਰ ਕੱਢ ਲਏ, ਜਿਬ ਡੰਗਰ ਕੱਢ ਲੈਂਦਾ ਫਿਰ ਡੰਗਰ ਦਾ ਕੰਮ ਹੋ ਜਾਂਦਾ। ਅਤੇ ਫਿਰ ਵੀ ਬਹੁਤ ਸੇ ਹੱਲ ਨੇ ਦੋਸਤੋ ਗਰਮੀ ਜਾਨਵਰ ਬਚਾਉਣੇ ਦੇ। ਮੈਂ ਅੱਗੇ ਵੀ ਬੜੀ ਵਾਰੀ ਕਹਿ ਚੁੱਕਾ, 2 ਮਹੀਨੇ ਆਪਣਾ ਮਾਲ ਬਚਾ ਲਓ,
हाँ जी और नाल भी रिक्वेस्ट की थी, आई साहब थोड़ी स्पीड घटा दियो, ठीक है, कु मझां वाले पासे आ जाओ। गावां जिहड़ियां ने गर्मी बहुत घट बर्दाश्त करदियां ने, बहुत बहुत गर्मी महसूस करदियां ने, ते घट गावां खरीदो, ज़्यादा मझी वाले पासे आ जाओ, मझां लवो, अच्छी तो अच्छी मझ लवो। ते बाकी लापा खैर करे दोस्तों, यह गां वेखी तुसा, गां काफ़ी दिन कटदी, क्रास गां है, ते इस इन्हां गावां नूं कोई भार नहीं हुंदा दोस्तों, दुद्धां दा वी, इस गां ऐसी इहनूं जिन्ना पाणा है उन्ना तक दुद्ध लै लईदा, ठीक है। ते अल्लाह पाक खैर करे दोस्तों, मौसम दा वी हिसाब हुंदा है, हुण जिहड़ा जानवर इस मौसम विच 15-16 किलो दुध दे रहा ना दोस्तों, बहुत दुध जे, ते इस मौसम विच वो जानवर दोस्तों आराम नाल 20+ दुध, आराम मौसम ठीक होवे आराम नाल दे सकदा है। ते इस मौसम में इन्ना दुध जो जानवर दे ले बहुत है आके च, मेरे हिसाब से। बाकी असी रजदे तो नहीं, ते असी तो दोस्तों कहने कि लख की गां होवे ते 30 किलो दुध दे, दुध थोड़ा है। बाकी खैर होवे दोस्तों, अगली वीडियो तक इजाजत चाहवां दा, बहुत शुक्रिया दोस्तों तुहाडा, बहुत शुक्रिया, खुश रहो जी, बहुत बहुत शुक्रिया जी, जिंदाबाद पाकिस्तान, जिंदाबाद।